ਸੋ ਕੱਲ੍ਹ ਫਿਰ ਉਹਨਾਂ ਨੇ ਸਟੇਟਮੈਂਟ ਦੇ ਦਿੱਤੀ 에ਅਰਫੋਰਸ 1 'ਚ ਬੈਠਿਆਂ ਕਿ ਕੈਨੇਡਾ ਨੂੰ ਤਾਂ ਮੈਂ ਐਨੈਕਸ ਕਰਨਾ ਹੀ ਕਰਨਾ, ਠੀਕ ਹੈ, ਸਾਡਾ ਹਿੱਸਾ ਬਣਨਾ ਚਾਹੀਦਾ। ਅਤੇ ਅੱਜ ਉਹਨਾਂ ਨੇ ਲਾ ਦੇਣੀਆਂ ਟੈਰਿਫਸ। ਇਹਦਾ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ, ਫਿਰ 30 ਦਿਨ ਦੀ ਉਹਨਾਂ ਨੇ ਮੋਹਲਤ ਦੇ ਦਿੱਤੀ ਸੀ। ਉਹ 30 ਦਿਨ ਦੀ ਮੋਹਲਤ ਤੋਂ ਬਿਨਾਂ ਹੈ। And right now Trump actually ਇੱਕ ਆਪਣਾ ਟ੍ਰੀਟੀ ਤੋੜ ਰਿਹਾ। ਸੋ ਜਿਹੜਾ ਕਾਨੂੰਨ ਦੀ ਗੱਲ ਆ ਕਿ ਅਮਰੀਕਾ unilaterally ਆਪਣਾ ਜਿਹੜੀ ਡੀਲ ਬਣੀ ਆ with Mexico and Canada ਜਿਹੜਾ renegotiate ਹੋਣਾ ਸੀ 2026 ਦੇ ਵਿੱਚ, ਕਹਿੰਦਾ ਮੈਂ ਆ ਗਿਆ ਪਹਿਲਾਂ ਹੀ ਕਰ ਲਓ, just ਪਾਰ ਕੇ ਸਿਰ ਤੋਂ। Our 80% of our population is within 100 miles of the US border, ਪਰ ਉੱਤੇ ਇਹਦਾ ਖਾਲੀ ਪਿਆ ਸਾਰਾ ਕੁਛ। ਕੋਈ ਵੀ ਬੰਦਾ ਮੈਂ encourage ਕਰੂੰਗਾ ਸਾਰੇ ਸਰੋਤਿਆਂ ਨੂੰ go to the Yukon, go to the Northwest Territories, it's all empty। ਜਿਹੜੇ ਯੰਗ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ, ਰਾਤ ਉਹੀ ਯੰਗ ਲੋਕ ਜਿਹੜੇ ਸੀ ਅਮਰੀਕਾ ਦੀਆਂ ਟੀਮਾਂ ਖੇਡਦੀਆਂ ਵੇਖ ਰਹੇ ਸੀ, ਅਮਰੀਕਨ ਬੀਅਰ ਪੀ ਰਹੇ ਸੀ, ਲੇਡੀ ਗਾਗਾ ਨੱਚਦੀ ਵੇਖ ਰਹੇ ਸੀ। ਇਹਨਾਂ ਦਾ ਕਲਚਰ, ਕੈਨੇਡੀਅਨ ਕਲਚਰ ਕਿੱਥੇ ਆ? ਇਹ ਤਾਂ ਅਮਰੀਕਨ ਨੇ। ਦੇਖੋ ਮਸ਼ਹੂਰ ਵਕੀਲ ਕੰਗ ਸਾਹਿਬ ਸਾਡੇ ਸਟੂਡੀਓਜ਼ ਦੇ ਵਿੱਚ ਪਹੁੰਚ ਚੁੱਕੇ ਹਨ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਯੂਰਿਸਪ੍ਰੂਡੈਂਸ ਦੇ ਮਾਹਰ ਹਨ। ਇੰਟਰਨੈਸ਼ਨਲ ਮਸਲਿਆਂ ਦੇ ਉੱਤੇ ਉਹਨਾਂ ਦੀ ਬੜੀ ਪਕੜ ਹੈ। ਯੂਨਾਈਟਿਡ ਸਟੇਟ ਦੇ ਵਿੱਚ ਉਹਨਾਂ ਦੀ ਐਜੂਕੇਸ਼ਨ ਵੀ ਹੋਈ ਹੈ। ਅਤੇ ਅੱਜ ਸਾਡੇ ਨਾਲ ਜਿਹੜੀ ਗੱਲਬਾਤ ਉਹਨਾਂ ਨੇ ਕਰਨੀ ਆ, ਉਹ ਟਰੰਪ ਦੇ ਜਿਹੜੇ ਕੱਲ੍ਹ ਦੇ ਬਿਆਨ ਨੇ ਉਹਨਾਂ ਦੀ ਰੌਸ਼ਨੀ ਦੇ ਵਿੱਚ, ਅਤੇ ਇੱਕ ਜਿਹੜੀ ਆਰਕਟ ਦਾ ਕੋਈ ਇਸ਼ੂ ਹੈ ਕਿ ਟਰੰਪ ਇਸ ਕਰਕੇ ਵੀ ਕੈਨੇਡਾ ਨੂੰ ਚਾਹੁੰਦੇ ਆ ਕਿਉਂਕਿ ਸਾਡੇ ਕੋਲ ਜਿਹੜੀ ਆਰਕਟਿਕ ਹੈ ਇੱਕ ਬਹੁਤ ਵੱਡਾ ਖਜ਼ਾਨਾ ਹੈ, ਆਈਸ ਜੰਮੀ ਹੋਈ ਹੈ, ਜਿਉਂ ਪਿਘਲ ਰਹੀ ਹੈ, ਵਾਤਾਵਰਨ 'ਤੇ ਉਸ ਦਾ ਅਸਰ ਪੈਣਾ ਹੈ। ਉਹ ਕਿੱਡਾ ਕੁ ਵੱਡਾ ਇਸ਼ੂ ਹੈ ਜੀਓਗ੍ਰਾਫਿਕਲੀ, ਉਸ ਦੇ ਬਾਰੇ ਵੀ ਅੱਜ ਸਾਨੂੰ ਉਹ ਦੱਸਣਗੇ। ਪਰ ਹੁਣ ਜਿਹੜੇ ਰੀਸੈਂਟ ਦਿੱਤੇ ਹੋਏ ਬਿਆਨ ਨੇ ਉਹਨਾਂ ਦੇ ਕੱਲ੍ਹ ਦੇ, ਕਿ ਉਹ ਅਲੂਮੀਨੀਅਮ ਅਤੇ ਸਟੀਲ ਦੇ ਉੱਤੇ ਇਹ ਟੈਰਿਫਸ ਲਾ ਕੇ ਆਰਥਿਕ ਤੌਰ 'ਤੇ ਕੈਨੇਡਾ ਨੂੰ ਤੋੜ ਸਕਦੇ ਨੇ। ਕਹਿੰਦੇ ਆ ਕਿ ਉਹਨਾਂ ਦਾ ਆਈਡੀਆ ਇਹੀ ਹੈ ਕਿ ਆਰਥਿਕ ਤੌਰ 'ਤੇ ਕੈਨੇਡਾ ਨੂੰ ਇੱਕ ਵਾਰੀ ਗੋਡਿਆਂ ਭਰਨੇ ਕਰ ਦਿੱਤਾ ਜਾਏ, ਫਿਰ ਇਹ ਖੁਦ ਬ ਖੁਦ ਚਲੇ ਆਉਣਗੇ ਅਤੇ ਅਮਰੀਕਾ ਦਾ ਹਿੱਸਾ ਬਣ ਜਾਣਗੇ। ਵੈਸੇ ਵੀ ਉਹ ਹਿੰਟ ਦੇਈ ਜਾਂਦੇ ਨੇ ਕਿ ਅੱਧਾ ਟੈਕਸ ਪੇ ਕਰੋਗੇ, ਤੁਸੀਂ ਬੜੇ ਚੰਗੇ ਲੋਕ ਹੋ, ਮੈਂ ਇਹ ਚੈਰਿਸ਼ ਸਟੇਟ ਬਣੇਗੀ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕਈ ਕੀਤੀਆਂ ਨੇ। ਪਰ ਲੱਗਦਾ ਕਿ ਉਹ ਗੰਭੀਰ ਨੇ। ਕਾਨੂੰਨੀ ਤੌਰ 'ਤੇ ਉਹ ਕਰ ਸਕਦੇ ਹਨ, ਸੰਵਿਧਾਨਕ ਤੌਰ 'ਤੇ ਕਰ ਸਕਦੇ ਨੇ। ਕੰਗ ਸਾਹਿਬ ਦੱਸਣਗੇ। ਨਰਿੰਦਰ ਕੰਗ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਐਵਰੀਬਾਡੀ। ਗੁੱਡ ਮਾਰਨਿੰਗ। ਸੋ ਕੱਲ੍ਹ ਫਿਰ ਉਹਨਾਂ ਨੇ ਸਟੇਟਮੈਂਟ ਦੇ ਦਿੱਤੀ 에ਅਰਫੋਰਸ 1 'ਚ ਬੈਠਿਆਂ ਕਿ ਕੈਨੇਡਾ ਨੂੰ ਤਾਂ ਮੈਂ ਐਨੈਕਸ ਕਰਨਾ ਹੀ ਕਰਨਾ, ਠੀਕ ਹੈ, ਸਾਡਾ ਹਿੱਸਾ ਬਣਨਾ ਚਾਹੀਦਾ। ਅਤੇ ਅੱਜ ਉਹਨਾਂ ਨੇ ਲਾ ਦੇਣੀਆਂ ਟੈਰਿਫਸ। ਇਹਦਾ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ, ਫਿਰ 30 ਦਿਨ ਦੀ ਉਹਨਾਂ ਨੇ ਮੋਹਲਤ ਦੇ ਦਿੱਤੀ ਸੀ। ਉਹ 30 ਦਿਨ ਦੀ ਮੋਹਲਤ ਤੋਂ ਬਿਨਾਂ ਹੈ। ਕੱਲ੍ਹ ਨੂੰ ਵੀ ਕਹੂਗਾ, ਪਰਸੋਂ ਨੂੰ ਵੀ ਕਹੂਗਾ, ਚੌਥ ਨੂੰ ਵੀ ਕਹੂਗਾ। ਸੋ ਵੀ ਹੈਵ ਟੂ ਗੈਟ ਯੂਜ਼ਡ ਟੂ ਇਟ। ਸਵਾਲ ਇਹ ਹੈ ਕਿ ਕਾਨੂੰਨੀ ਕੋਈ ਹੱਕ ਹੈ ਜਾਂ ਨਹੀਂ, ਐਂਡ ਦੂਸਰੀ ਗੱਲ ਇਹ ਪੋਲੀਟਿਕਸ ਐਕਸਕਲੂਸਿਵਲੀ ਹੈ ਜਾਂ ਨਹੀਂ। ਸੋ ਪਹਿਲੀ ਗੱਲ ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਲਫ਼ਜ਼ ਜਿਹੜੇ ਵਰਤ ਰਹੇ ਆ ਐਵਰੀਬਾਡੀ, ਟਰੂਡੋ, ਟਰੰਪ, ਐਨੈਕਸੇਸ਼ਨ, ਉਹਦਾ ਮਤਲਬ ਕੀ ਹੈ? ਇੰਟਰਨੈਸ਼ਨਲ ਲਾਅ ਦੇ ਮੁਤਾਬਿਕ ਐਨੈਕਸੇਸ਼ਨ ਇਹ ਹੁੰਦਾ ਕਿ ਇੱਕ ਦੇਸ਼ ਆਪਣੇ ਆਪ, ਮਿਸਾਲ ਤੌਰ 'ਤੇ ਕੋਈ ਬੋਰਡਰ ਦਾ ਝਗੜਾ ਨਾ ਹੋਵੇ ਜਾਂ ਕੋਈ ਹੋਰ ਇਸ਼ੂ, ਕਹਿੰਦੇ ਆਪਣੇ ਆਪ ਅਸੀਂ ਕਬਜ਼ਾ ਕਰਨਾ ਜਿਹੜਾ ਕੋਈ ਜ਼ਮੀਨ ਇੱਕ ਦੂਜੇ ਮੁਲਕ ਦਾ, ਪਿਓਰ ਐਂਡ ਸਿੰਪਲ। ਮਿਸਾਲ ਲਾ ਲਓ ਇੰਡੀਆ ਦੇ ਜਦੋਂ ਗੋਆ ਨੂੰ ਕੀਤਾ ਸੀ 1947 ਤੋਂ ਬਾਅਦ, ਫਿਊ ਈਅਰਸ ਲੇਟਰ ਅਰਲੀ 60s ਉਹਨਾਂ ਨੇ ਕਰਤਾ ਸੀ ਗੋਆ, although ਉਹਨਾਂ ਨੇ ਐਲਾਨ ਕਰਤਾ ਸੀ ਪਹਿਲਾਂ ਟੂ ਦ ਪੋਰਚੁਗੀਜ਼, ਐਂਡ ਦੈਨ ਦੇ ਜਸਟ ਵੈਂਟ ਇਨ ਦੇਅਰ। It's a slightly different situation ਕਰਕੇ ਗੋਆ ਦੇ ਕਈ ਲੋਕ ਚਾਹੁੰਦੇ ਸੀ, ਮੈਜੋਰਿਟੀ ਕਹਿ ਸਕਦੇ ਆ ਕਿ ਅਸੀਂ ਜੁਆਇਨ ਕਰਨਾ ਚਾਹੁੰਦੇ, although that's a matter of historical debate, ਉਹ ਤਾਂ ਗਿਆ ਹੈ ਕੰਮ। ਰਸ਼ੀਆ ਦਾ ਲਾ ਲਓ, ਜਿੱਥੇ ਕ੍ਰਾਈਮੀਆ ਦਾ ਕੀਤਾ ਉਹਨਾਂ ਨੇ, they did that, and ਫਿਰ ਉਸ ਤੋਂ ਬਾਅਦ ਰਸ਼ੀਆ ਨੇ ਦੇਖਿਆ ਆਲੇ ਦੁਆਲੇ, and again separate issue, ਉਹ ਕਹਿੰਦੇ ਜਿਹੜੇ ਕ੍ਰਾਈਮੀਆ ਦੇ ਲੋਕ ਆ ਇਹ ਅੱਗੇ ਵੀ ਸਾਡਾ ਇੱਕ ਹਿੱਸਾ ਹੁੰਦੇ ਸੀ। ਕ੍ਰਾਈਮੀਅਨ ਜਿਹੜੇ ਆ ਉਹ ਚਾਹੁੰਦੇ ਆ ਕਿ ਰਸ਼ੀਆ ਨਾਲ ਮੁੜ ਕੇ ਜੁੜਨਾ, slightly separate. Canada ਜਿਹੜਾ ਮੁਲਕ ਆ and America ਜਿਹੜਾ ਮੁਲਕ ਆ, they've never had each other's territories. Canada ਆਪਣੇ ਆਪ ਵੈਸਟ ਨੂੰ ਐਕਸਪੈਂਡ ਕਰੀ ਗਏ, ਅਮਰੀਕਾ ਵੀ ਵੈਸਟ ਐਕਸਪੈਂਡ ਕਰੀ ਗਏ। ਮੈਕਸੀਕੋ ਸੀ ਰਸਤੇ ਦੇ ਵਿੱਚ, ਅਮਰੀਕਨਸ ਨੇ ਢਾਲਿਆ ਮੈਕਸੀਕੋ ਨੂੰ ਜੰਗ ਦੇ ਵਿੱਚ, ਐਂਡ ਕੌਨਕੁਐਸਟ ਦੇ ਰਾਹੀਂ ਕੈਲੀਫੋਰਨੀਆ ਤੱਕ, ਈਵਨ ਓਰਗਨ ਤੱਕ ਸਾਂਭ ਲਿਆ ਸੀ ਉਹਨਾਂ ਨੇ। ਸੋ ਦੋਜ਼ ਆਰ ਮੈਟਰਸ ਆਫ ਕੌਨਕੁਐਸਟ। ਹਵਾਈ ਵੀ ਐਨੈਕਸ ਕੀਤੀ ਹੈ। ਹਵਾਈ ਵੀ ਕੀਤਾ। ਯੂ ਹੈਵ ਅਦਰ ਈਵਨ ਪਰਚੇਸਿਸ ਕੀਤੇ ਸੀ ਲੂਈਜ਼ੀਆਨਾ ਫ੍ਰਾਂਸ ਤੋਂ, US ਵਰਜਨ ਆਈਲੈਂਡਸ ਕੀਤੇ ਸੀ ਡੈਨਮਾਰਕ ਤੋਂ, ਜਿਹੜਾ ਹੁਣ ਗ੍ਰੀਨਲੈਂਡ ਨੂੰ ਕੰਟਰੋਲ ਕਰਦੇ ਆ। Yeah, Alaska was bought as well.
ਐਂਡ ਈਵਨ ਪੋਰਟੋ ਰੀਕੋ ਉਹ ਸਪੈਨਿਸ਼ ਅਮਰੀਕਨ ਵਾਰ ਤੇ ਜਦ ਹੈਗਾ ਉਹਨਾਂ ਨੂੰ ਕੰਟਰੋਲ ਕਰਦੇ ਆ ਪਰ ਕੈਨੇਡਾ ਦੇ ਜਿਹੜੇ ਹੁਣ ਕਹਿੰਦੇ ਆ ਕਿ ਜੀ ਫੋਰਸ ਨਾਲ ਜ਼ੋਰ ਨਾਲ ਅਸੀਂ ਕਬਜ਼ਾ ਕਰਨਾ ਇਟਸ ਰੀਅਲੀ ਇੰਟਰਸਟਿੰਗ ਕਿ ਟਰੰਪ ਨੇ ਕਦੇ ਮਿਲਟਰੀ ਫੋਰਸ ਤੇ ਐਲਾਨ ਨਹੀਂ ਕੀਤਾ ਅਬਾਊਟ ਕੈਨੇਡਾ ਉਹਨੇ ਗ੍ਰੀਨਲੈਂਡ ਬਾਰੇ ਜ਼ਰੂਰ ਕਿਹਾ ਉਹਨੇ ਪੈਨਾਮਾ ਕੈਨਾਲ ਬਾਰੇ ਜ਼ਰੂਰ ਕਿਹਾ ਉਹ ਕਿਉਂ ਕਿਉਂਕਿ ਗ੍ਰੀਨਲੈਂਡ ਇੱਕ ਟੈਰੀਟੋਰੀ ਆ ਡੈਨਮਾਰਕ ਦਾ ਐਂਡ ਜਿਹੜਾ ਪੈਨਾਮਾ ਕੈਨਾਲ ਐਕਚੁਅਲੀ ਅਮਰੀਕਨ ਕੰਟਰੋਲ ਦੇ ਵਿੱਚ ਸੀ ਸੋ ਜਿਹੜਾ ਕੋਈ ਐਨੈਕਸਿੰਗ ਸਟੇਟ ਹੈ ਕਹਿੰਦੇ ਅਸੀਂ ਜੀ ਆਕਿਊਪਾਈ ਕਰਨਾ ਅਸੀਂ ਜੀ ਫਿਰ ਆਪਣੀ ਸੋਵਰਨਟੀ ਮਤਲਬ ਹੁੰਦਾ ਜਿੱਦਾਂ ਰਾਜ ਕਰਨਾ ਉਸ ਮੁਲਕ 'ਤੇ ਉਹ ਫੋਰਬਿਡਨ ਹੈਗੇ ਇੰਟਰਨੈਸ਼ਨਲ ਲਾਅ ਦੇ ਮੁਤਾਬਿਕ ਐਂਡ ਈਵਨ ਜੇ ਕਦੇ ਐਨੈਕਸ ਕਰਨ ਕਹਿਣ ਦਾ ਮਤਲਬ ਕਿ ਆਕਿਊਪਾਈ ਥੋੜ੍ਹਾ ਜਿਹਾ ਕਰ ਲੈਣ ਜਾਂ ਸਾਰਾ ਕਬਜ਼ਾ ਕਰ ਲੈਣ ਇਹ ਜਨੀਵਾ ਕਨਵੈਨਸ਼ਨ ਜਿਹੜੇ ਕਾਨੂੰਨ ਆ ਉਹ ਪ੍ਰੋਹਿਬਿਟ ਕਰਦੇ ਐਂਡ ਅਮਰੀਕਾ ਸਾਈਨ ਦੋਜ਼ ਟੂ ਨਾ ਜਦੋਂ ਕਹਿੰਦਾ ਦੇਖੋ ਟਰੰਪ ਸੋਚ ਸਮਝ ਕੇ although ਸਿੱਧਾ ਜਿੱਦਾਂ ਕਹਿੰਦੇ ਜੱਟ ਲਾਫਸ਼ਾਂ ਬਟ ਕਹਿੰਦਾ no we're not going to use military force we'll use economic force ਉਹ ਐਕਚੁਅਲੀ ਹਰੇਕ ਦੇਸ਼ ਦਾ ਹੱਕ ਆ they can use their own economic leverage points to negotiate better trade deals or they can negotiate even a union ਉਹ ਕਹਿ ਸਕਦੇ ਕਿ ਤੁਸੀਂ ਰਲ ਜਾਓ ਇੱਕ ਦੂਜੇ ਨਾਲ ਇਹ ਆਰਗੂਏਬਲ ਹੈਗਾ ਐਕਚੁਅਲੀ ਜਦੋਂ ਤੁਸੀਂ ਯੂਰਪੀਅਨ ਯੂਨੀਅਨ ਦੇਖੋ ਇਹ ਵੀ ਇੱਕ ਕਿਸਮ ਦੇ ਇਕਨੋਮਿਕ ਫੋਰਸਿਸ ਦੇ ਮਸਲੇ ਸੀ ਬਿਲਕੁਲ ਜਦੋਂ ਦੇਸ਼ ਇਕੱਠੇ ਹੋ ਗਏ ਪਰ ਉਹਨਾਂ ਨੇ ਸ਼ਾਂਤ ਮਾਈਂਡ ਕਿਹਾ ਓਕੇ ਇੱਕ ਤਾਂ ਜ਼ਿਆਦਾ ਫੋਰਸ ਹੈ ਜਰਮਨੀ ਵਾਜ਼ ਵੈਰੀ ਪਾਵਰਫੁਲ ਇਟਲੀ ਵਾਜ਼ ਵੈਰੀ ਵੀਕ ਗ੍ਰੀਸ ਵਾਜ਼ ਵੈਰੀ ਵੀਕ ਐਟ ਦ ਟਾਈਮ ਸਪੇਨ ਵਾਜ਼ ਵੈਰੀ ਵੀਕ ਐਂਡ ਉਹ ਕਹਿੰਦੇ ਸਾਡਾ ਹੁਣ ਕੀ ਇਲਾਜ ਹੋ ਪਰ ਉਹ ਇੱਜ਼ਤ ਮਾਨ ਨਾਲ ਪਿਆਰ ਨਾਲ ਰਲ ਗਏ ਇੱਕ ਦੂਜੇ ਨਾਲ ਐਂਡ ਦੇਰ ਵਰ ਮਲਟੀਪਲ ਕੰਟਰੀਜ਼ ਇਨਵੋਲਵਡ ਸੋ ਇੱਦਾਂ ਨਹੀਂ ਸੀ ਕਿ ਇੱਕ ਦੇ ਨਾਲ ਲੱਤ ਦੂਜੇ ਦੇ ਉੱਤੇ ਸੀ ਦ ਵੇ ਅਮਰੀਕਾ ਇਜ਼ ਵਿਦ ਕੈਨੇਡਾ ਸੋ ਅਫਸੋਸ ਦੀ ਗੱਲ ਇਹ ਹੈ ਇਨ ਕੈਨੇਡਾ ਅਸੀਂ ਇੱਕ ਕਿਸਮ ਦੇ ਗਿੱਝ ਗਏ ਲਾਸਟ 40-50 years ਕਿ ਚਲੋ ਖਾਸ ਕਰ ਜਦੋਂ ਬ੍ਰਾਇਨ ਮਲਰੋਨੀ ਨੇ ਫਰੀ ਟ੍ਰੇਡ ਡੀਲ ਕੀਤਾ ਸੀ ਇੱਕ ਪ੍ਰਾਈਮ ਮਿਨਿਸਟਰ ਜੌਨ ਟਰਨਰ ਸੀ ਕਾਫੀ ਅਪੋਜ਼ ਸੀ ਉਸ ਟਾਈਮ ਕਾਫੀ ਡਿਬੇਟ ਚੱਲੀ ਡਿਊਰਿੰਗ ਜਿਹੜੇ ਸਰੋਤੇ ਸੁਣਦੇ ਆ the ones who remember being here in the 1980s ਔਰ ਫਰੀ ਟ੍ਰੇਡ ਦੀ ਬਹੁਤ ਵੱਡੀ ਡਿਬੇਟ ਚੱਲੀ ਸੀ ਇਨ ਕੈਨੇਡਾ ਬਟ ਮੈਜੋਰਟੀ ਲੋਕਾਂ ਨੇ ਕਿਹਾ ਤਾਂ ਕਿ ਕਰੋ ਤਾਂ ਹੋ ਗਿਆ ਸੀ ਫਰੀ ਟ੍ਰੇਡ ਜੌਨ ਟਰਨਰ ਨੇ ਅਪੋਜ਼ ਕੀਤਾ ਸੀ ਔਰ ਲਿਬਰਲ ਲੀਡਰ ਕਾਫੀ ਪਾਪੂਲਰ ਸੀ ਫਾਈਨੈਂਸ ਮਿਨਿਸਟਰ ਸੀ ਪੀਅਰ ਟੂਰੋ ਦੇ ਥੱਲੇ ਫਿਰ ਉਹ ਤੋਂ ਬਾਅਦ ਜੌਨ ਕ੍ਰਿਸਚੀਅਨ ਹੋਣੀ ਕਹਿੰਦੇ ਚਲੋ ਹੁੰਦਾ ਹੋ ਗਿਆ ਚਲੋ ਲੈਟਸ ਕੈਰੀ ਇਟ ਔਨ ਐਂਡ that's history now and right now Trump actually ਇੱਕ ਆਪਣਾ ਟ੍ਰੀਟੀ ਤੋੜ ਰਿਹਾ ਸੋ ਜਿਹੜਾ ਕਾਨੂੰਨ ਦੀ ਗੱਲ ਆ ਕਿ ਅਮਰੀਕਾ unilaterally ਆਪਣਾ ਜਿਹੜੀ ਡੀਲ ਬਣੀ ਆ with Mexico and Canada ਜਿਹੜਾ renegotiate ਹੋਣਾ ਸੀ 2026 ਦੇ ਵਿੱਚ ਕਹਿੰਦਾ ਮੈਂ ਆ ਗਿਆ ਪਹਿਲਾਂ ਹੀ ਕਰ ਲਓ ਜਸਟ ਪਾਰਕ ਕੇ ਸਿਰ ਤੋਂ ਐਂਡ ਉਹ ਕਹਿੰਦਾ ਕਿ ਕਿਹੜਾ ਬੇਵਕੂਫ ਨੇ ਇਹ ਟ੍ਰੀਟੀ ਡੀਲ ਕੀਤਾ ਸੀ ਸਾਰੇ ਨੂੰ ਕਹਿ ਦਿੰਦਾ ਪਰ ਉਹਨੂੰ ਚੇਤਾ ਭੁੱਲ ਗਿਆ ਕਿ ਉਹਨੇ ਆਪ ਹੀ ਕੀਤਾ ਸੀ So those are the live issues right now. So ਠੀਕ ਹੈ ਉਹ ਟੈਰਿਫ ਲਾ ਸਕਦੇ ਆ 25% ਲਾ ਲੈਣ 0% ਲਾ ਲੈਣ 100% ਲਾ ਲੈਣ ਉਹਨਾਂ ਦੀ ਦਿਲ ਦੀ ਖੁਸ਼ੀ ਆ ਪਰ ਸਾਡੀ ਵੀ ਦਿਲ ਦੀ ਖੁਸ਼ੀ ਆ ਅਸੀਂ ਕੀ ਲਾਉਣਾ ਚਾਹੁੰਦੇ ਹਾਂ ਪਰ ਜੇ 25% ਅਲੂਮੀਨੀਅਮ 'ਤੇ ਲੱਗ ਜਾਂਦਾ ਕਿਟੀਮੈਟ ਵਰਗੇ ਸ਼ਹਿਰ ਅਤੇ ਪਲਾਂਟ ਤਾਂ ਉੱਜੜ ਜਾਣਗੇ ਜੀ ਆਇਰਨ ਜਿਹੜਾ ਲੋਹੇ ਦੇ ਉੱਤੇ ਲਾ ਦਿੰਦੇ ਆ ਅਤੇ ਬਾਕੀ ਚੀਜ਼ਾਂ ਦੇ ਉੱਤੇ ਲੰਬਰ ਦਾ ਬੇਸ਼ੱਕ ਕੈਲੀਫੋਰਨੀਆ ਵਾਲੇ ਕੁਛ ਲੋਕ ਕਹੀ ਜਾਂਦੇ ਆ ਕਿ ਸਾਨੂੰ ਲੰਬਰ ਚਾਹੀਦਾ ਪਰ 25% ਮਹਿੰਗਾ ਹੋ ਗਿਆ ਜਦੋਂ ਲੰਬਰ ਸਾਡੇ 'ਤੇ ਤਾਂ ਆਰਥਿਕ ਤੌਰ ਦੇ ਉੱਤੇ ਤਾਂ ਮੇਰਾ ਖਿਆਲ ਇਸੇ ਕਰਕੇ ਡਿਬੇਟ ਚੱਲ ਰਹੀ ਆ ਦਿਨ ਰਾਤ ਕਿਉਂਕਿ ਆਰਥਿਕ ਤੌਰ 'ਤੇ ਤਾਂ ਟੁੱਟ ਜਾਵਾਂਗੇ ਸੱਚੀ ਤੁਸੀਂ ਮਿਸਾਲ ਜਿਹੜਾ ਦਿੱਤਾ ਕਿਟੀਮੈਟ ਸਹੀ ਆ 1200 Canadian full time ਉੱਥੇ ਹੈਗੇ it's a small geographic area ਜਿੱਥੇ ਕਾਫੀ 100% and all the other indirect jobs ਜਿਹੜੇ ਲਾ ਲਓ 3-4 ਹੈਗੇ ਆ ਤੇ ਮੈਜੋਰਟੀ ਤੋਂ ਜਿਹੜਾ ਅਲੂਮੀਨੀਅਮ ਉੱਥੇ ਪ੍ਰੋਡਿਊਸ ਹੁੰਦਾ ਵਿਦਿਨ ਕੈਨੇਡਾ ਵਰਤਦੇ ਆ ਬਟ there are some that goes to US but ਉਹ associated issues ਉੱਥੇ ਮੈਂ ਤੁਹਾਨੂੰ ਮਿਸਾਲ ਦੇਣਾ ਕਿਟੀਮੈਟ ਵੱਲੋਂ ਜਿਹੜਾ ਮੈਟੈਲਿਕ ਕੋਲ ਆ ਵੀ ਹੁੰਦਾ ਮੈਂ ਜਿਓਲੋਜਿਸਟ ਹੁੰਦਾ ਸੀ ਪਹਿਲਾਂ ਸੋ ਮੈਟੈਲਿਕ ਕੋਲ ਜਿਹੜਾ ਇਟਸ ਵੈਰੀ ਇੰਪੋਰਟੈਂਟ ਟੂ ਯੂਜ਼ ਜਦੋਂ ਤੁਸੀਂ ਐਕਸਟਰੈਕਟ ਕਰਦੇ ਅਲੂਮੀਨੀਅਮ ਜਦੋਂ ਕੋਈ ਵੀ ਸਟੀਲ ਜਾਂ ਅਲੂਮੀਨੀਅਮ ਪ੍ਰੋਡਕਟਸ ਦੇ ਵਿੱਚ that comes and goes from the United States so related products ਬਹੁਤ ਆ ਸੋ ਜੇ ਅਲੂਮੀਨੀਅਮ ਨੂੰ ਕਰਤਾ ਉਹਨਾਂ ਨੇ ਫਿਰ ਉਹਨੇ ਕਹਿਣਾ ਸਾਨੂੰ ਤੁਹਾਡੇ ਕੋਲੇ ਦਾ ਵੀ ਨਹੀਂ ਲੋੜ ਜਾਂ ਅਸੀਂ ਕਹਿ ਦੂੰਗੇ ਓਕੇ ਅਸੀਂ ਹੁਣ ਪ੍ਰੋਡਿਊਸ ਵੀ ਨਹੀਂ ਕਰਨਾ ਅਸੀਂ ਤੁਹਾਡੇ ਮੈਟੈਲਿਕ ਕੋਲਾ ਲੈਣਾ ਹੀ ਨਹੀਂ ਅਮਰੀਕਾ ਤੋਂ ਸੋ ਨਾਓ ਆਲ ਆਫ ਅ ਸਡਨ ਵਿਦਆਊਟ ਅਨਾਊਂਸਿੰਗ ਐਨੀ ਟੈਰਿਫਸ ਅਸੀਂ ਉਹੀ ਨਹੀਂ ਖਰੀਦਣਾ ਸੋ ਜਿਹੜੇ ਇਕਨੋਮਿਕ ਇਸ਼ੂਜ਼ ਜਿਹੜੇ ਹੁੰਦੇ ਇਟਸ ਨਾਟ ਅਬਾਊਟ ਚਲੋ ਜੀ ਹੁਣ 25% ਲੱਗ ਗਏ ਸਟੀਲ ਦੇ ਉੱਤੇ ਜਿਹੜੇ ਰਿਲੇਟਡ ਪ੍ਰੋਡਕਟਸ ਜਿਹੜੇ ਹੁੰਦੇ ਉਸ ਪ੍ਰੋਡਕਸ਼ਨ ਦੇ ਵਿੱਚ ਉਹਦੇ ਡਿਸਟਰੀਬਿਊਸ਼ਨ ਦੇ ਵਿੱਚ ਉਹਨੇ ਕਿਸ ਨੇ ਖਰੀਦਣਾ ਨਹੀਂ ਉਸ ਮੁਲਕ ਤੋਂ and ਉਹ ਟ੍ਰੇਡ ਫਿਰ ਸਫਰ ਹੁੰਦਾ ਆ and so knock off effects ਬਹੁਤ ਹੋਣੇ ਇੱਦਾਂ ਦੇ but ਕੈਨੇਡਾ ਲਈ and even America and ਇਹ ਸਵਾਲ ਇਹ ਉੱਠੂਗਾ ਕਿ ਕਿੱਥੇ ਉਹਨਾਂ ਦੇ ਉੱਤੇ ਪ੍ਰੈਸ਼ਰ ਪੁਆਇੰਟਸ ਪੈਂਦੇ ਆ so obviously Canada has a lot of leverage points here ਇਹਦੇ 'ਚ ਕੋਈ ਸ਼ੱਕ ਨਹੀਂ and really a contest ਹੈਗਾ ਕਿ ਅਮਰੀਕਾ ਨੂੰ ਜਿੱਦਾਂ ਟਰੰਪ ਨੇ ਕਿਹਾ ਕਿ ਦੇਖੋ ਥੋੜ੍ਹੇ ਜਿਹੇ ਪੇਨ ਸਾਨੂੰ ਚੱਲਣਾ ਪੈਣਾ ਪਰ ਜੇ ਅਸੀਂ really
ਕੈਨੇਡੀ ਗੋਡਿਆਂ ਤੱਕ ਲਿਆਉਣਾ ਅਸੀਂ ਚੱਲ ਲਈਏ ਥੋੜ੍ਹਾ ਜਿਹਾ 2-3% ਇਨਫਲੇਸ਼ਨ but ਉਹਨਾਂ ਦੇ 5-10 ਵੀ ਹੋ ਸਕਦੇ ਆ ਮੇਬੀ ਜ਼ਿਆਦਾ ਵੀ ਹੋ ਸਕਦੇ ਆ and then the question is going to be a game of chicken ਕਿ ਕੌਣ ਹੁਣ ਪਹਿਲਾਂ ਜਦੋਂ ਡਿੱਗਦਾ that's what's going to happen so obviously ਹੁਣ ਜਾਗਰਤ ਆ ਗਈ ਹੁਣ ਕਾਰਨੀ ਲਾ ਲਓ ਪੀਅਰ ਪੋਲੀਅਰ ਕੋਈ ਵੀ ਲਾ ਲਓ ਉਹ ਇਹ ਕਹਿ ਰਹੇ ਕਿ ਸਾਨੂੰ ਜੀ ਐਕਸਟਰਾ trade agreements ਕਰਨੇ ਪੈਣੇ ਬਾਕੀ ਦੇ ਮੁਲਕਾਂ ਨਾਲ and it's interesting though because already ਸ਼ੁਰੂ ਕਰ ਰਹੇ ਅੱਜ ਆਸਟ੍ਰੇਲੀਆ ਨੇ European Union Canada ਨੇ ਇਕੱਠੇ ਗੱਲ ਕੇ ਕਹਿੰਦੇ no Trump ਸੋਚ ਲਾ ਜੀ ਕਰਨਾ because if you're going to do this ਅਸੀਂ ਵੀ tariff ਇਕੱਠੇ ਰਲ ਕੇ ਤੁਹਾਡੇ ਨਾਲ ਕਰੋਗੇ you can't pick us off one by one so ਇਹ ਵੀ under international law ਆਪਸ ਵਿੱਚ ਹੀ bilateral multilateral treaty ਕਰਕੇ ਕਹਿ ਸਕਦੇ okay America we're now going to be united in our economic responses even though ਸਾਡਾ ਕੋਈ economic union ਹੈ ਨਹੀਂ even though ਸਾਡੇ ਕੋਈ political union ਹੈ ਨਹੀਂ obviously Australia has its own dollar we have our own dollar we don't have any economic union whatsoever just free trade deals and movement of people's work permit ਲਾ ਲਓ but it's entirely open to every country to say, okay, every time America, ਜਦੋਂ ਤੁਸੀਂ ਕਰਤਾ ਅਸੀਂ ਸਾਰਿਆਂ ਨੇ ਇਕੱਠੇ ਨੇ ਤੁਹਾਡੇ ਕਰਤਾ and I think that's what's developing right now. ਅੱਛਾ ਕੰਗ ਸਾਹਿਬ ਇਹ 'ਚ ਜਿਹੜੀ ਆਰਟਿਕ ਉਹਦਾ ਕੀ ਰੋਲ ਹੈ ਉਹਦੇ ਪਿੱਛੇ ਕਿਉਂ ਹੁਣ ਇੰਨਾ ਪਏ ਹੋਏ ਆਰਟਿਕ ਦੀ ਗੱਲ ਕਾਫੀ ਚੱਲ ਰਹੀ ਹੈ Yes. ਕੀ ਰੋਲ ਅਦਾ ਕਰਦੀ ਹੈ ਇਹ ਖਾਸ ਤੌਰ 'ਤੇ ਇਸ ਸਿਚੁਏਸ਼ਨ ਦੇ ਵਿੱਚ ਜਦੋਂ ਅਮਰੀਕਾ ਵਾਲੇ ਕੈਨੇਡਾ ਦੇ ਮਗਰ ਪਏ ਹੋਏ ਨੇ ਇਹ more legitimate ਹੈਗਾ perspective America ਦਾ because America ਆਪਣੇ ਆਪ ਨੂੰ ਜਿੱਦਾਂ ਮੋਢਿਆਂ ਦੇ ਭਾਰ ਰੱਖ ਕੇ ਕਹਿੰਦੇ ਅਸੀਂ ਜੀ western countries ਦੇ military force ਲਾ ਲਓ ਅਸੀਂ ਜੀ protector on western interests against Russia and then against China. Now, even Russia and China ਨੇ ਇੱਕ ਕਿਸਮ ਦਾ ਚੈਲੰਜ ਕੀਤਾ ਅਮਰੀਕਾ ਨੂੰ ਇਹਨਾਂ ਨੇ ਜੁਆਇੰਟ ਮਿਲਟਰੀ ਐਕਸਰਸਾਈਜ਼ ਸ਼ੁਰੂ ਕਰਤੇ ਆਰਕਟਿਕ ਦੇ ਵਿੱਚ ਸਬਮਰੀਨਸ ਇਕੱਠੇ ਕਰਦੇ ਆ ਇੱਕ ਇਹਨੂੰ ਤੁਰ ਪਿਆ ਇੱਕ ਦੂਜੇ ਪਾਸੇ ਨੂੰ ਤੁਰ ਪਿਆ ਰੀਲੀ ਇੱਕ ਸਾਡੇ ਆਈਸ ਸ਼ੀਟਸ ਦੇ ਥੱਲੇ ਉਹਨਾਂ ਦੇ ਸਬਮਰੀਨਸ ਫਿਰੀ ਜਾਂਦੇ ਆ ਐਂਡ ਫਿਰ ਉਹ ਮੋਨੀਟਰ ਕਰਦੇ ਆ ਸਾਡੀ ਕਮਿਊਨੀਕੇਸ਼ਨਸ ਈਵਨ ਅਮਰੀਕਨ ਕਮਿਊਨੀਕੇਸ਼ਨਸ ਕੈਨੇਡੀਅਨ ਦੇ ਨੋਰਾ ਦੇ ਕਮਿਊਨੀਕੇਸ਼ਨਸ ਐਂਡ ਇਹ ਡੇਂਜਰਸ ਇਸ਼ੂ ਤਾਂ ਹੈਗਾ ਹੀ ਹੈ ਕਿ ਜੇ ਉਹ ਲੱਗੇ ਰਹੇ ਤਾਂ ਅਸੀਂ ਕੋਈ ਜਵਾਬ ਹੀ ਨਹੀਂ ਦਿੱਤਾ 10-20-30 ਸਾਲਾਂ ਦੇ ਵਿੱਚ ਪਾਣੀ ਜਿਹੜਾ ਆਈਸ ਜਿਹੜਾ ਪਿਘਲ ਰਿਹਾ ਉੱਥੇ ਇਹ ਓਪਨ ਚੈਨਲ ਹੋ ਜਾਣਾ ਅੱਗੇ ਜਿਹੜੇ ਸ਼ਿਪਸ ਆਉਂਦੇ ਸੀ they used to come all the way through Panama Canal or through South America or through the Northwest Passage ਆਉਣੇ ਉਹਨਾਂ ਨੇ ਫਿਰ ਉਹ sovereignty ਦਾ ਮਸਲਾ ਉੱਠੂਗਾ but it's all sorts of very interesting issues ਦੇਖੋ ਹੁਣ ਗ੍ਰੀਨਲੈਂਡ ਦਾ ਮਸਲਾ ਹੈ ਗ੍ਰੀਨਲੈਂਡ 60,000 ਬੰਦਾ but ਫਿਰ ਵੀ it's a ਅਲੱਗ independent territory within Denmark ਉਹਦੇ ਵਿੱਚੋਂ 90% Inuit people ਹੈ okay chalo and ithe in our north in Nunavut and in Northwest Territories same thing same jaat la lo right same boli only same tarvi la lo and even northern Alaska so ਜਦੋਂ ਤੁਸੀਂ ਰਲਦੇ ਆ ਜਿਹੜੇ Inuit ਲੋਕ ਹੈ northern Alaska northern Canada and also Greenland ਇਹ ਇੱਕ ਕਿਸਮ ਦੀ ਇੱਕ ਕੌਮ ਆ so ਹੁਣ ਗੱਲਾਂ ਬਾਤਾਂ ਚੱਲਦੀਆਂ ਕਿ ਸਾਰੇ ਨੂੰ ਐਸੇ ਇੱਕ ਕਿਸਮ ਦਾ sovereignty ਦੇ ਦੇ ਇਕੱਠਿਆਂ ਨੂੰ ਫਿਰ ਇਹਨੇ ਇੱਕ ਦੂਜੇ ਨਾਲ ਰਲਣਾ ਠੀਕ ਹੈ now obviously ਜਿਹੜੇ Canadian Inuit ਉਹਨੇ ਕਹਿਣਾ ਸੀ within Canada structure ਹੈਗੇ but ਸਾਡਾ free trade ਚੱਲੂ ਜੀ Greenland ਨਾਲ they were all connected peoples before the Westerners came anyway ਪਰ ਇਹ ਆਈਸ ਜੰਮੀ ਹੋਈ ਆ ਆਰਕਟਿਕ ਦੇ ਵਿੱਚ ਉਹਨੂੰ ਪਿਘਲਣ ਦਾ ਡਰ ਹੈ ਜਾਂ ਅਮਰੀਕਾ ਦੀ ਕੀ ਦਿਲਚਸਪੀ ਆ ਗਈ ਸੜਨੀ ਇਹਦੇ 'ਚ ਇਹ ਕਿ ਦੇਖੋ circumpolar issues ਹੁੰਦੇ circumpolar ਦਾ ਮਤਲਬ ਹੁੰਦਾ ਕਿ over the North Pole ਇੱਕ ਦੋ ਹੀ poles ਹੈ South Pole and North Pole so ਜੇ circumpolar ਹੈ ਜੇ ਰਸ਼ੀਆ ਨੇ ਹੁਣ ਕੋਈ ਹਮਲਾ ਕਰਨਾ ਜਾਂ ਕੋਈ ਕਬਜ਼ਾ ਕਰਨਾ it's easier to fly missiles over the North Pole than across the Pacific Ocean right ਜਦੋਂ ਕੋਈ ਜੰਗ ਦੀ ਗੱਲ ਕਰਦੇ or whatever and ਜੇ control ਦੇ ਮਸਲੇ ਆ so obviously Pacific is 1/3 of the world and ਉਹ ਕਹਿੰਦੇ ਉੱਥੇ ਜੀ naval power ਹੋਣਾ ਚਾਹੀਦਾ but over the north it's going to be submarine power it's going to be who's going to ਜਿਹੜੇ coast guard icebreakers ਇੱਦਾਂ ਦੀਆਂ ਗੱਲਾਂ ਹੈਗੀਆਂ and even ਲਾ ਲਓ ਕਿ ਜਦੋਂ commercial flights ਲਾ ਲਓ ਅੱਗੇ ਹੁੰਦੇ ਸੀ over the North Pole easy ਬੰਦਾ ਪਹੁੰਚ ਜਾਂਦਾ ਸੀ from Vancouver to Delhi it used to go north it never went across the Pacific ਬੰਦੇ ਸੋਚਦੇ ਕਿ maybe you across the Pacific but no and so shorter flying times ਇੱਦਾਂ ਦੇ ਮਸਲੇ ਆ so a lot of commercial issues a lot of international trade issues and a lot of political issues arise ਜਿਹੜੇ circumpolar ਜਿਹੜੇ countries ਹੈ circumpolar countries not only Russia is the biggest one of course but ਅਸੀਂ ਵੀ second and then United States with Alaska's third and ਬਾਕੀ even northern European countries they all have the same interest ਜਿਹੜੇ ਜਾਤ ਹੈ ਉੱਥੇ Inuit ਦੀ though it's mainly though from Alaska Canada and Greenland that's 80% ਉੱਥੇ
Finland and Sweden are Laplanders, different jat, but they're not really connected to these peoples over here. So a common interest देखਦੇ ਆ ਕਿ ਜੇ ਅਸੀਂ ਇਹਨਾਂ ਨੂੰ ਇੱਕ ਕਿਸਮ ਦੇ economic development ਦਿੰਦੇ ਆ ਇਹ ਰਲੇ ਰਹੋਗੇ. I wouldn't be surprised ਜੇ Canada and Denmark ਕਹਿੰਦੇ ਅਸੀਂ ਜੀ defense budget ਵਧਾ ਕੇ ਅਸੀਂ ਆਪਣਾ safety and security ਰੱਖੋਗੇ over here on this side. America ਤੁਸੀਂ ਕਰ ਲਓ Alaska. So really I think that might be the play ਕਿ Trump ਜੇ ਉਹਦੇ ਨਾਲ ਖੁਸ਼ ਹੋ ਜਾਵੇ ਜੇ ਉਹਦੀ military ਖੁਸ਼ ਹੁੰਦੀ ਆ. Right now, of course, the military is silent. ਉਹਨਾਂ ਨੇ ਜੇ Congress ਕੋਈ ਐਲਾਨ ਕਰੇ ਕਿ ਅਸੀਂ ਜੀ ਸਾਨੂੰ ਜੀ ਧਮਕੀ ਦੇ ਰਹੇ Russia ਜੇ existing threat ਹੈਗਾ ਫੌਜ ਭੇਜ ਦਿਓ ਜੀ into Greenland. They have the right to do that if they want. ਪਰ ਆਰਟਿਕ ਦੇ ਪਿਘਲ ਜਾਣ ਨਾਲ ਕੋਈ ਰਸਤੇ ਖੁੱਲਦੇ ਆ ਅਮਰੀਕਾ ਲਈ? ਸਾਰੀ ਦੁਨੀਆ ਲਈ ਖੁੱਲਦੇ ਆ. Yeah, I mean China ਉਹ international waters ਵੀ ਕਹੋਗੇ ਇਹ ਜੀ international waters ਇਹ ਹਰੇਕ ship ਦਾ ਹੱਕ ਹੈ under the law of the sea. ਪਰ ਉਹਦੇ ਨਾਲ ਵਾਤਾਵਰਨ ਤਬਾਹ ਨਹੀਂ ਹੋ ਜਾਏਗਾ? Well, obviously, climate mitigation, it's going to be there. But that's going to be a larger issue. Worldwide sea level rise. Greenland is going to be much more developable. The ice shelf melt at a very fast rate, actually. And in our north as well. So economically, global warming is better for Canada individually, not great for the world. Balance ਹੀ ਲਾ ਲਓ. ਇਹ ਗੱਲ ਸੱਚੀ ਹੈ ਵੀ ਕੈਨੇਡਾ ਵਾਲੇ ਆਰਟਿਕ ਜਿਹੜੀ ਆਪਣੀ ਇਹਦੀ ਸਿਕਿਉਰਿਟੀ ਬਣਾਉਣ ਦੇ ਵਿੱਚ ਜਾਂ ਇਹਨੂੰ ਕੰਟਰੋਲ ਕਰਨ ਦੇ ਵਿੱਚ ਜਾਂ ਇਹਦੀ ਰਾਖੀ ਕਰਨ ਦੇ ਵਿੱਚ ਅਸਫਲ ਰਹੇ ਆ, ਸਕਸੈਸ ਨਹੀਂ ਹੋ ਸਕੇ? I don't think so. I think politics ਚੱਲਦੀ ਆ obviously ਜਿਹੜਾ opposition party ਉਹਨੇ ਕਹਿਣਾ ਤੁਸੀਂ ਕੀਤਾ ਨਹੀਂ, ਜਿਹੜੇ in governing party ਉਹਨੇ ਕਹਿਣਾ ਅਸੀਂ ਕੀਤਾ ਹੈ. Under the conservative days ਉਹ liberal criticize ਕਰਦੇ ਸੀ. ਹੁਣ Pierre Poilievre ਲੱਗਾ liberals ਨੂੰ ਉਹ ਕਹਿੰਦਾ ਅਸੀਂ ਜੀ ਇੱਥੇ military base ਬਣਾਉਣਾ ਇਹ ਉਹ. These plans are in the works anyways. It's not something that he's going to do overnight ਜਾਂ ਕਿਸੇ ਹੋਰ ਨੇ. But really ਜਿਹੜੇ ਉੱਥੇ ਆਬਾਦੀ ਬਹੁਤ ਥੋੜ੍ਹੀ ਆ. It's a very very big area. ਦੇਖੋ ਤੁਸੀਂ ਜਦ ਨਕਸ਼ਾ ਦੇਖ ਲਓ ਕੈਨੇਡਾ ਦਾ. Right, 80% of our population is within 100 miles of the U.S. border, but ਉੱਤੇ ਦਾ ਖਾਲੀ ਪਿਆ ਸਾਰਾ ਕੁਛ. ਕੋਈ ਵੀ ਬੰਦਾ ਮੈਂ encourage ਕਰੂੰਗਾ ਸਾਰੇ ਸਰੋਤਿਆਂ ਨੂੰ go to the Yukon, go to the Northwest Territories. It's all empty, and ਉੱਥੇ ਸਿਰਫ Inuit ਆ ਲੋਕ. ਜੇ ਤੁਸੀਂ ਸੋਚੋ ਕਿ ਕਿਹੜੇ ਲੋਕ ਉੱਥੇ ਹੈਗੇ. With technology, you don't need as many people. Drones fly ਕਰੂਗੇ ਇਹ ਉਹ, but you still need people up there. And best situated ਹੈਗੇ ਸਵਾਈ ਫੌਜ ਜਿਹੜੇ military base are the Inuit people themselves. ਉਹ ਕਾਫੀ ਦੇਰ ਦੇ ਉੱਥੇ ਰਾਖੀ ਕਰੀ ਦੇ. ਇੱਕ ਹੋਰ ਸਿਚੁਏਸ਼ਨ ਹੁਣ ਡਿਸਕਸ ਕੀਤੀ ਜਾ ਰਹੀ ਆ ਕਿ ਟਰੰਪ ਦੀਆਂ ਲੌਂਗ ਟਰਮ ਪਲਾਨ ਤੇ ਪਤਾ ਨਹੀਂ ਕੀ ਆ, ਪਰ ਜਿਹੜੇ ਅੰਦਾਜ਼ੇ ਲਾਏ ਜਾ ਰਹੇ ਆ ਕੁਛ ਅਬਜ਼ਰਵਰਸ ਵੱਲੋਂ ਕਿ ਜੇ BC ਅਲਬਰਟਾ ਅਤੇ ਸਸਕੈਚੁਅਨ ਵੀ ਉਹ ਲੈ ਜਾਂਦੇ ਆ ਅਮਰੀਕਾ ਦੇ ਨਾਲ ਮਰਜ ਕਰ ਲੈਂਦੇ ਆ, 3 ਸੂਬੇ ਉਹਨਾਂ ਦੇ ਹੋ ਜਾਂਦੇ ਆ, ਉਹਦੇ ਨਾਲ ਵੀ ਕਾਫੀ ਕੈਨੇਡਾ ਨੂੰ ਡੈਮੇਜ ਪਹੁੰਚ ਜਾਏਗਾ ਅਤੇ ਜੋ ਕੁਛ ਉਹ ਕਰਨਾ ਚਾਹੁੰਦੇ ਆ ਅਮਰੀਕਨਸ ਉਹਦੇ ਨਾਲ ਕਰ ਦੇਣਗੇ. ਹੋ ਸਕਦਾ ਇੱਥੋਂ ਦੇ ਲੋਕ ਰਿਸੈਪਟਿਵ ਹੋ ਜਾਣ ਕਿਉਂਕਿ ਨਾਲ ਬਿਲਕੁਲ ਲੱਗਦੇ ਆ. ਇਹਨੂੰ ਦੇਖੋ ਕੈਸਕੇਡੀਆ ਹੁੰਦਾ ਸੀ ਇੱਕ ਮੂਵਮੈਂਟ ਜਿੱਥੇ ਉਹ ਕਹਿੰਦੇ ਸੀ ਕਿ ਕੈਲੀਫੋਰਨੀਆ, ਓਰਗਨ, ਵਾਸ਼ਿੰਗਟਨ, ਬ੍ਰਿਟਿਸ਼ ਕੋਲੰਬੀਆ ਰਲ ਜਾਓ. ਐਂਡ ਦੈਨ ਇਟ ਕੇਮ ਐਂਡ ਦੈਨ ਇਟ ਵੈਂਟ ਕਰਕੇ ਉਦੋਂ ਡੋਮੈਸਟਿਕ ਪੋਲੀਟੀਕਲ ਇਸ਼ੂ ਸੀ ਦੋਨੋਂ ਪਾਸਿਓਂ. And even now some people say in First Nations they're all okay, but even culturally okay, they're West Coast minded, they're a little bit different in terms of their ਕੀ ਉਹਨਾਂ ਦੇ ਵਿਚਾਰ ਆ ਇੰਟਰਨੈਸ਼ਨਲੀ ਕਈ ਏਸ਼ੀਅਨ ਓਰੀਐਂਟਡ ਹੈਗੇ ਕਹਿੰਦੇ ਅਸੀਂ ਜੀ we're going to look across the Pacific. ਇਹ ਮੂਵਮੈਂਟ ਆਉਂਦੇ ਜਾਂਦੇ ਰਹਿੰਦੇ. I don't think Alberta sovereignty ਹੁੰਦਾ ਸੀ ਹਮੇਸ਼ਾ, right? Quebec ਦੇ ਹੋ ਚੁੱਕੇ ਆ. I think Trump should be thanked by Canadians ਕਰਕੇ ਕਿਸਮ ਦੇ ਉਹਨੂੰ ਜਾਗਰਤ ਕਰਕੇ ਸਾਡੀ national unity ਹੋ ਗਈ. I wouldn't be surprised ਕਿ ਜੇ ਇੱਦਾਂ ਲੱਗਾ ਰਹੇ and ਸਾਡੇ ਹੁਣ ਸਮੇਂ ਦੇ ਵਿੱਚ election ਹੋਣੀ ਆ that we end up with some type of national unity government ਜੇ really ਉਹ force ਕਰੇ ਕਿ full on tariffs. ਫਿਰ ਤਾਂ obviously economic force ਤਾਂ ਉਹਨੇ ਲਗਾਉਣਾ ਹੀ ਲਗਾਉਣਾ. ਜੇ ਅਸੀਂ ਆਪਸ ਵਿੱਚ ਲੜੀ ਗਏ, ਆਪਸ ਵਿੱਚ ਡਿਬੇਟ ਕਰੀ ਗਏ all day long, all night long, ਤਾਂ ਉਹਨਾਂ ਨੇ divide and rule ਤਾਂ ਕਰ ਹੀ ਲੈਣਾ. ਜਿਹੜੇ imperial powers, they always do that. England ਨੇ ਕੀਤਾ to India. So these are ਜਿਹੜੇ under international law ਜੇ ਸਾਡੇ ਅਸੀਂ ਆਪਣੇ ਆਪ ਟੁੱਟਦੇ ਹਾਂ ਤਾਂ ਫਿਰ ਅਸੀਂ ਆਪਣੇ ਆਪ ਇੱਕ ਹਿੱਸਾ ਕਹਿੰਦਾ ਅਸੀਂ ਰਲਣਾ ਅਮਰੀਕਾ ਦਾ. Then they really didn't do anything wrong. One of the power ਹੈਗਾ to add states as they wish. One of the domestic ਜਿਹੜਾ obviously senators and ਜਿਹੜੇ state legislatures ਨੇ approve ਕਰਨਾ ਪੈਣਾ by majorities, and then states have joined in the past. Hawaii joined, Alaska joined. Many, I mean, it was New Mexico and Arizona in the early 1900s. So, considering the
ਸਾਈਜ਼ ਆਫ ਯੂਨਾਈਟਿਡ ਸਟੇਟਸ ਅਤੇ ਉਹਨਾਂ ਦੀ ਪਾਵਰ ਅਤੇ ਉਹਨਾਂ ਦੀ ਜਿਹੜੀ ਐਬਿਲਿਟੀ ਇਕੋਨਮੀ ਅਤੇ ਉਹਨਾਂ ਦੇ ਰਿਸੋਰਸਿਸ ਨੇ, ਤੁਹਾਨੂੰ ਲੱਗਦਾ ਕਿ ਕੈਨੇਡਾ ਲਾਸਟ ਕਰ ਸਕਦਾ ਇਹ ਜੇ 25% ਉਹ ਲਾਈ ਰੱਖਦੇ ਨੇ ਤਾਂ ਵੀ ਵੁੱਡ ਸਰਵਾਈਵ? It's going to be difficult, but survival is depending on the will of the people and the will to stand up to... ਕੈਨੇਡੀਅਨ ਲੋਕ ਤੰਗੀ ਤੁਰਸ਼ੀ ਦੇ ਬਰਦਾਸ਼ਤ ਕਰਨ ਦੇ ਆਦੀ ਨਹੀਂ ਹੈ। It depends on the issue. ਮਸਲੇ 'ਤੇ ਡਿਪੈਂਡ ਹੁੰਦਾ। ਜੇ ਹੁਣ ਸਾਡੀ ਜਾਗਰਤ ਆਉਂਦੀ ਕਿ ਸਾਡੇ ਨੈਸ਼ਨਲ ਯੂਨਿਟੀ ਹੋਣੀ ਚਾਹੀਦੀ ਹੈ, ਮੈਂ ਤਾਂ ਇਹ ਸਰੋਤਿਆਂ ਨੂੰ ਦੱਸੂੰਗਾ ਕਿ ਵੀ ਹੈਵ ਟੂ ਰਿਮੈਂਬਰ ਕਿ ਇਹ ਜਿਹੜਾ ਦੇਸ਼ ਆ ਇਹ ਵੀ 150 ਸਾਲ ਪੁਰਾਣਾ, ਇਟਸ ਅ ਡੈਮੋਕ੍ਰੇਸੀ। ਐਂਡ ਜਿਹੜੇ ਇੱਥੇ ਸੁਣਨ ਵਾਲੇ ਆ, ਓਬਵੀਅਸਲੀ ਵੀ ਆਰ ਵਿਜ਼ੀਬਲ ਮਾਈਨੋਰਿਟੀ, ਸਾਡੀ ਬੋਲੀ ਡਿਫਰੈਂਟ ਆ, ਪਰ ਸਾਡੀ ਇੱਥੇ ਪੂਰੇ ਹੱਕ ਤੌਰ 'ਤੇ ਅਸੀਂ ਰਹਿ ਰਹੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਐਂਡ ਇਹ ਇੱਕ ਮਲਟੀਕਲਚਰਲ ਸੁਸਾਇਟੀ ਹੈ ਜਿੱਥੇ ਸਾਡੇ ਕੈਨੇਡੀਅਨ ਚਾਰਟਰ ਆਫ ਰਾਈਟਸ ਐਂਡ ਫਰੀਡਮ, ਸਾਡੇ ਇੱਥੇ ਐਕਚੁਅਲੀ constitutionally protected and recognized multiculturalism in Canada. And ਇੱਕ ਕਿਸਮ ਦਾ ਅਸੀਂ multicultural rights ਹੈਗੇ ਆ। in America ਦੇ ਵਿੱਚ ਉਹ melting pot ਆ। basically ਕੋਈ ਵੀ ਜਿਹੜੇ ਕੌਮ ਆ ਓਵਰ ਟਾਈਮ ਉਹ ਕਹਿੰਦੇ ਬਸ ਮਿਕਸ ਹੋ ਜਾਓ ਸਾਡੇ ਨਾਲ ਇੱਕ ਕਿਸਮ ਦੇ, ਚਲੋ ਤੁਸੀਂ ਥੋੜ੍ਹੀ ਜਿਹੀ ਮਿਰਚ ਲਾ ਲਓ, ਤੁਸੀਂ ਥੋੜ੍ਹਾ ਜਿਹਾ ਲੂਣ ਲਾ ਦਿਓ, ਪਰ ਅਸੀਂ ਇੱਕ ਬੜਾ ਪੌਟ ਮਿਕਸ ਜਿਹਾ ਹੋ ਜਾਣਾ, which is a Christian nation, Christian nationalism, ਇੱਦਾਂ ਦੇ ਬੜੇ ਜਿੱਦਾਂ ਪ੍ਰੈਸ਼ਰ ਪੁਆਇੰਟਸ ਆ in America। ਅੱਜ ਹੁਣ ਟਰੰਪ ਦੇ ਜਿਹੜੇ ਵਾਈਟ ਹਾਊਸ ਸਪਿਰਿਚੁਅਲ ਐਡਵਾਈਜ਼ਰ ਉਹ ਕਹਿੰਦੇ ਨਾ ਖਤਮ ਕਰਤੀ ਹੈ। well this is just starting, and ਉਹ ਓਪਨਲੀ ਕਹਿ ਰਹੇ ਕਿ ਕ੍ਰਿਸਚਨ ਦੇਸ਼ ਹੈ, ਕ੍ਰਿਸਚਨ ਰਹੂਗਾ। in Canada is not the situation। ਠੀਕ ਹੈ, ਉਨੀ ਦੇਰ ਤੱਕ ਉਹਨਾਂ ਨੇ ਗੇਮ ਨਹੀਂ ਹੋਣ ਦਿੱਤੀ ਸੁਪਰ ਬੋਲ ਦੀ, ਜਿੰਨੀ ਦੇਰ ਤੱਕ ਉਹਨਾਂ ਨੇ eliminate racism ਦਾ ਸਾਈਨ ਨਹੀਂ ਲਾ ਦਿੱਤਾ। well these are the kind of ਜਿੱਦਾਂ dog whistle points ਜਿਹੜੇ ਉਹਨਾਂ ਨੇ ਕਰੀ ਜਾਂਦੇ ਇੱਦਾਂ ਦੇ। long-term vision ਇਹ ਆ ਕਿ Canada is always founded on two people minimum, obviously First Nations ਦਾ ਹੈਗੇ, ਉਹ ਵੀ recognition ਸਾਨੂੰ ਕਰਨੀ ਚਾਹੀਦੀ ਹੈ। and within Canada ਜੇ ਤੁਸੀਂ bicultural ਹੋਣਾ ਚਾਹੁੰਦੇ, ਕਹਿਣ ਦਾ ਮਤਲਬ ਕਿ you can be fully Canadian but also you can be proud। ਦੇਖੋ ਮੈਂ ਹੁਣ 5ਵੀਂ ਪੀੜ੍ਹੀ ਦਾ Canadian ਆ, okay, I'm born and raised here, and ਮੇਰੇ ਡੈਡ ਦੇ ਨਾਨਾ ਜੀ ਹੁਣੀ ਆਏ ਸੀ ਇੱਥੇ 1905 ਦੇ। I'm very proud to be Punjabi too, and a Sikh Canadian। so ਸਾਡੇ ਜਿਹੜੇ ਆਈਡੈਂਟਿਟੀ ਆ, I think it's easier to preserve। ਜੇ ਸਾਡਾ ਇਹੀ ਹੈ ਇੱਥੇ ਆ ਜਾਓ ਜੀ, ਬੜੇ ਬੜੇ ਘਰ ਲੈ ਲਓ, ਅਮਰੀਕਨ ਡਾਲਰ ਸਾਡੇ ਹੋਣ ਜੇਬ ਦੇ ਵਿੱਚ, ਅਸੀਂ ਮਟੀਰੀਅਲ ਵੈਲਥ ਨੂੰ ਪਰਸੂ ਕਰਦੇ, ਸਪਿਰਿਚੁਅਲ ਐਂਡ ਕਲਚਰਲ ਵੈਲਥ ਗਵਾ ਦਈਏ, ਨਾਲ ਹੀ ਦੇਸ਼ ਗਵਾ ਦਈਏ, then we have to look ourselves in the mirror so that if ਜਿੱਦਾਂ ਕਹਿੰਦੇ ਹੁੰਦੇ ਪੰਜਾਬੀ ਜੀਣ ਦਾ ਫਾਇਦਾ ਕੀ ਆ, right? so that's an issue। ਇਸ ਤਰ੍ਹਾਂ ਦੀ ਫੀਲਿੰਗ ਕਾਫੀ ਪ੍ਰਵੇਲ ਕਰ ਰਹੀ ਆ। I think so। ਜਦੋਂ ਤੁਸੀਂ ਦੇਖਦੇ even amongst the younger ones ਜਿਹੜੇ ਪਹਿਲਾਂ ਤਾਂ economically ਸੋਚਦੇ ਕਿ they haven't had an ability and time to formulate their own identity, but ਜਦੋਂ ਤੁਸੀਂ identity ਦੀ ਗੱਲ ਕਰੋ ਕਿ ਤੁਸੀਂ ਹੈ ਕੀ ਚੀਜ਼, ਹੈ ਕੌਣ ਆ, and obviously ਜੇ ਤੁਸੀਂ commonality ਦੇਖਦੇ ਆਣ ਗੁਆਂਢ ਨਾਲ and nationally, not about ਕਿ ਕਿਹੜਾ sport ਆ and ਜਾਂ ਕਿਹੜੀ Canadian beer ਆ ਜਾਂ Canadian Tim Hortons ਹੈਗਾ ਜਾਂ ਨਹੀਂ, it's more than that। ਸਾਡੇ actually ਇੱਥੇ comfort level ਬਹੁਤ ਕਾਫੀ ਹੈਗਾ। ਠੀਕ ਹੈ, in America ਅਸੀਂ ਜਾਣਦੇ ਹਾਂ ਕਿ ਜਿਹੜੇ culturally preserved ਹੈਗੇ ਲੋਕ, but there's a phenomenal amount of pressure to assimilate in America। there's ਕੋਈ ਸ਼ੱਕ ਨਹੀਂ। ਜਿਹੜੇ ਯੰਗ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ, ਰਾਤ ਉਹੀ ਯੰਗ ਲੋਕ ਜਿਹੜੇ ਸੀ ਅਮਰੀਕਾ ਦੀਆਂ ਟੀਮਾਂ ਖੇਡਦੀਆਂ ਵੇਖ ਰਹੇ ਸੀ, ਅਮਰੀਕਨ ਬੀਅਰ ਪੀ ਰਹੇ ਸੀ, ਲੇਡੀ ਗਾਗਾ ਨੱਚਦੀ ਵੇਖ ਰਹੇ ਸੀ। ਇਹਨਾਂ ਦਾ ਕਲਚਰ, ਕੈਨੇਡੀਅਨ ਕਲਚਰ ਕਿੱਥੇ ਆ? ਇਹ ਤਾਂ ਅਮਰੀਕਨ ਨੇ। ਦੇਖੋ that's American। it's a really interesting point because ਤੁਸੀਂ even Africa ਲਾ ਲਓ, Ghana ਲਾ ਲਓ, you can look at Australia, ਉਹਨੇ NFL ਨੇ ਜਾ ਕੇ ਉੱਥੇ ਖੇਡਣਾ, that's marketing। ਉਹ ਮਾਰਕੀਟਿੰਗ ਦੇ ਵਿੱਚ ਤਾਂ ਸਾਰੇ ਪਾ ਲੈਂਦੇ। ਹੁਣ ਇੰਡੀਆ ਪੰਜਾਬ ਦੇ ਵਿੱਚ ਲੀਵਾਈ ਜੀਨਸ ਪਾਉਂਦੇ ਹੀ ਆ ਸਾਰੇ, that doesn't mean ਕਿ ਉਹ American ਹੋ ਗਏ। obviously they would love to go to America, earn American dollars, you know, hang out on American beaches, but at the end of the day are they going to become American? and ਜੇ ਤੁਸੀਂ ਸੋਚੋ ਕਿ if you've lived in both worlds, there's no doubt there's a value। ਦੇਖੋ I was lucky to be educated in the United States। I lived there many years। but ਮੈਂ ਕਿਉਂ ਇੱਥੇ ਵਾਪਸ ਆਇਆ? because I see that there's value in our cultural wealth and family wealth here and family reunification। it's much easier when ਜਿਹੜੇ ਸਰੋਤੇ ਸੁਣਦੇ ਆ to get reunited in your extended families in Canada than in America। America ਤਾਂ 100% ਬੰਦ ਕਰਤਾ। and ਜੇ ਤੁਸੀਂ ਇਹ ਸੋਚਦੇ ਆ ਕਿ 5 ਸਾਲਾਂ ਨੂੰ ਜਾਂ 10 ਸਾਲਾਂ ਨੂੰ even Democratic Party ਨੇ ਕਹਿਣਾ ਆਓ ਜੀ ਦਰਵਾਜ਼ੇ ਖੁੱਲ੍ਹ ਗਏ ਹੁਣ, it's a very difficult proposition। ਉਹ ਤਾਂ ਇੱਥੇ ਵੀ ਕਹਿ ਰਹੇ ਸੀ right now even ਹਜੇ live legal issue ਆ ਕਿ birthright citizenship, ਕਿ ਜਿਹੜਾ ਕੋਈ ਮਾਂ ਬਾਪ ਜਿਹੜਾ citizen ਜਾਂ PR ਹੈ ਨਹੀਂ ਸੀ in America, ਉਹਦੇ even ਬੱਚੇ ਦੀ ਵੀ citizenship ਅਸੀਂ ਖੋਹਣ ਦੀ ਕੋਸ਼ਿਸ਼ ਕਰ ਰਹੇ ਹਾਂ। and they have 3 separate judges right now ਜਿਹੜੇ ਕਹਿ ਰਹੇ ਟਰੰਪ ਨੂੰ ਕਿ ਨਹੀਂ ਤੂੰ ਇੱਦਾਂ ਨਹੀਂ ਕਰ ਸਕਦਾ, ਪਰ ਇਹ ਕੇਸ ਚੱਲੂਗਾ US Supreme Court maybe ਸਾਲ 1.5 ਸਾਲ ਦੇ ਵਿੱਚ। if you have brave judges they will say no Trump you can't, but you have some indication। Supreme Court ਤਾਂ ਇਹਨਾਂ ਨੇ appoint ਕੀਤਾ ਹੋਇਆ। well that's the issue।
That's the issue. ਇਹਨਾਂ ਦੇ ਇੱਕ ਇਸ਼ਾਰੇ ਦੇ ਉੱਤੇ ਉਹ ਜਿਹੜਾ ਫੈਸਲਾ ਕਰਨਗੇ ਉਹ ਅੱਗੇ ਕੀਤੇ ਉਹਨਾਂ ਨੇ ਇਹਨਾਂ And ek ਉੱਥੇ Judge Sotomayor ਜਿਹੜੇ ਹੁਣ retire ਹੋਣ ਵਾਲੇ, they'll have to probably appoint another one because they're quite elderly. And so ਜੇ ek ਹੋਰ ਆ ਗਿਆ ਫਿਰ for the next generation, it's going to be very right-wing judging on immigration issues ਦੇ ਵਿੱਚ ਸਮਝ ਲਓ ਕਿ ਦਰਵਾਜ਼ੇ ਉੱਥੇ ਬੰਦ ਹੋ ਗਏ. ਅਖੀਰ ਸਾਨੂੰ ਇਹ ਦੱਸੋ ਵੀ ਹੁਣ ਜਿੰਨੇ ਵੀ ਇਹਨਾਂ ਨੇ ਐਗਜ਼ੈਕਟਿਵ ਆਰਡਰ ਸਾਈਨ ਕੀਤੇ ਆ ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਨੂੰ ਕੋਰਟ ਦੇ ਵਿੱਚ ਚੈਲੰਜ ਕਰ ਦਿੱਤਾ ਗਿਆ, ਜਿਸ ਤਰ੍ਹਾਂ ਤੁਸੀਂ ਕਿਹਾ ਹੋ ਸਕਦਾ ਉਹ ਸੁਪਰੀਮ ਕੋਰਟ ਚਲੇ ਜਾਣ। ਜੇ ਉਹ ਆਰਡਰ ਲਾਗੂ ਨਹੀਂ ਹੁੰਦੇ, ਸੁਪਰੀਮ ਕੋਰਟ ਚਲੇ ਜਾਂਦੇ ਆ, ਫਿਰ ਤਾਂ ਟਰੰਪ ਸਾਹਿਬ ਦੀ ਕੋਈ ਚੱਲਣੀ ਨਹੀਂ। True, but right now America ਦੇ ਵਿੱਚ ਜੇ ਤੁਸੀਂ ਇੱਕ ਕਿਸਮ ਦਾ ਬੈਲੈਂਸ ਦੇਖਦੇ ਹੋ in a democracy, ਕਿਹੜਾ opposition ਆ right now? Senate ਦੇ ਵਿੱਚ ਕੋਈ opposition ਨਹੀਂ, House of Representatives ਕੋਈ opposition ਨਹੀਂ, ਆਵਾਜ਼ ਹੈਗੀ but they have the majority Republicans. Executive branch ਕੋਲ ਬਹੁਤ ਜ਼ਿਆਦਾ power, US Supreme Court ਨੇ actually ਇੱਕ ਕਿਸਮ ਦਾ even immunity from prosecution ਕਰਤਾ ਸੀ for criminal acts ਜਿਹੜਾ ਕੋਈ ਬੰਦਾ office ਦੇ ਵਿੱਚ ਆ। So ਕਹਿੰਦੇ even ਜੇ ਤੁਸੀਂ ਕੋਈ ਫੌਜਦਾਰੀ ਦਾ ਕੰਮ ਕਰਦੇ ਹੋ but ਤੁਸੀਂ ਉਸ ਦਰਮਿਆਨ in the performance of state duties ਜੇ ਤੁਸੀਂ ਆਪਣੀ ਸਰਕਾਰ ਵੱਲੋਂ ਕਰ ਰਹੇ ਸੀ ਕੋਈ ਵੀ ਇੱਦਾਂ ਜ਼ੁਲਮ ਤਾਂ ਤੁਹਾਨੂੰ ਕੋਈ immunity। ਹੁਣ ਮਿਸਾਲ ਹੈ ਕਿ ਉਹ ਕਹਿੰਦਾ ਗਾਜ਼ਾ ਖਾਲੀ ਕਰ ਦੇਣਾ ਸੀ under international law and every law that's ethnic cleansing, but Trump is immune because ਉਹਨੇ ਕਹਿਣਾ ਉਹ ਇਹ decision ਬਣਾਇਆ ਸੀ ਜਦੋਂ ਉਹ president ਸੀ, ਉਹਨੇ ਇਹ ਸੋਚਿਆ ਸੀ ਸੋ ਉਹਨੇ ਕਰਤਾ, ਚਲੋ ਜੀ ਜੇ 2 ਲੱਖ ਬੰਦਾ ਮਾਰਤਾ ਜਾਂ ਕੁਛ ਵੀ ਆ ਇਹਨੂੰ ਕੋਈ ਬਾਰੇ ਸਜ਼ਾ ਤਾਂ ਅਸੀਂ ਦੇ ਵੀ ਨਹੀਂ ਸਕਦੇ ਕਰਕੇ ਇਹਦੇ ਕੋਲ ਪਾਵਰ ਹੈਗਾ ਸਾਡੇ constitution ਮੁਤਾਬਕ। ਜੇ ਤੁਸੀਂ ਲੋਕੋ constitution change ਕਰਨਾ ਚਾਹੁੰਦੇ ਆ ਕਰ ਦਿਓ, ਨਹੀਂ ਇਸ ਬੰਦੇ ਕੋਲ ਪਾਵਰ ਹੈਗਾ। I mean, it's kind of a foolish structure. But right now, ਜਿਹੜੇ checks and balances ਆ ਉਹ ਖਤਮ ਹੋ ਰਹੇ ਅਮਰੀਕਾ ਦੇ ਵਿੱਚ ਸਵਾਏ ਇੱਕ ਚੀਜ਼ ਤੋਂ, judiciary. So really ਜਿਹੜੀ domestic ਜਿਹੜਾ checks and balance ਜਿਹੜਾ ਹੁੰਦਾ ਹੈ ਕਿ ਤੂੰ check ਦਾ ਮਤਲਬ ਹੁੰਦਾ ਕਿ ਤੂੰ ਖੜੇ ਪੈਰ ਇੱਦਾਂ ਨਹੀਂ ਕਰ ਸਕਦਾ ਸਾਰਾ ਕੁਛ। balance obviously ਹੁੰਦਾ ਕਿ ਕੀ ਵਿਚਾਰ and all that interest ਜਿਹੜੇ minorities and majorities ਹੈ। But I'm leery about judiciary too, Kang ਸਾਹਿਬ। ਹੁਣ ਜੇ ਅਪਾਇੰਟਮੈਂਟਸ ਜੱਜਸ ਦੀ ਇਹੀ ਕਰਦੇ ਨੇ ਪ੍ਰੈਜ਼ੀਡੈਂਟ ਸਾਹਿਬ ਜਿਹੜੇ ਇਹਨਾਂ ਦੇ ਹਮ ਖਿਆਲ ਹਮ ਪਿਆਲਾ ਹਨ ਵਾਲਾ ਬੰਦੇ ਨੇ, ਫਿਰ ਉਹਨਾਂ ਨੇ ਵੀ ਫੈਸਲੇ ਜੁਡੀਸ਼ਰੀ ਨੇ ਉਹੀ ਕਰਨੇ ਨੇ। ਇਹ ਐਕਚੁਅਲੀ ਜਦੋਂ ਅਮਰੀਕਾ ਫਾਊਂਡ ਹੋਇਆ ਸੀ ਉਹਨਾਂ ਨੂੰ ਇੱਕ ਕਿਸਮ ਜਾਗਰਤ ਸੀ ਕਿ ਜੇ ਇਹੋ ਜਿਹਾ ਬੰਦਾ ਆ ਜਾਵੇ ਤਾਂ 4 ਸਾਲਾਂ ਨੂੰ ਕਿੰਨਾ ਨੁਕਸਾਨ ਕਰ ਸਕਦੇ। ਇਸ ਕਰਕੇ ਉਹਨਾਂ ਨੇ ਮਿਡ ਟਰਮਸ ਇਲੈਕਸ਼ਨ ਉਹਨਾਂ ਨੇ ਲਿਖ ਲਿਆ ਸੀ ਕਿ 2 ਸਾਲ ਬਾਅਦ ਹਾਂ ਕਿ ਰੀਅਲੀ ਜੇ ਬੰਦਾ ਇੰਨਾ ਐਲਟੀ ਹੋਵੇ ਇੰਨਾ ਉਹ ਚੈਲੰਜ ਕਰੇ ਸਿਸਟਮ ਨੂੰ ਆਊਟਸਾਈਡ ਆਫ ਜੁਡੀਸ਼ੀਅਲ ਨੋਰਮਸ ਜਿੱਦਾਂ ਕਹਿੰਦੇ ਆ ਤਾਂ ਫਿਰ ਅਸੀਂ ਉਹਨੂੰ ਲੋਕਾਂ ਨੇ ਆਪਣੇ ਆਪ ਵੋਟਾਂ ਪਾ ਕੇ ਮਿਡ ਟਰਮ ਇਲੈਕਸ਼ਨ ਦੇ ਵਿੱਚ ਸੈਨੇਟ ਔਰ ਹਾਊਸ ਆਫ ਰੈਪਰੈਜ਼ੈਂਟੇਟਿਵ ਵਿੱਚ ਇਹਨਾਂ ਨੂੰ ਬੈਲੈਂਸ ਦੇ ਵਿੱਚ ਕਰ ਦੂੰਗੇ। So this is the key. This is the key. We have 18 months here. 2 ਸਾਲ ਤੈਨੂੰ ਹੈਗੇ ਆ ਨਾ? Well, right now 18 ਮਹੀਨੇ ਲਾ ਲਓ ਇੱਕ ਕਿਸਮ ਦੇ। Okay, so 18 ਮਹੀਨੇ before the elections ਨਹੀਂ ਤਾਂ ਜੇ ਉਹ Democratic ਆ ਜਾਣ ਕੋਈ left of center slightly ਇੱਦਾਂ ਨਾ ਹੋਵੇ ਕਿ extreme left ਜਿਹੜੇ social issues ਉਹ ਬੰਦ ਕਰਕੇ ਤੇ economic issues ਦੇ ਉੱਤੇ ਦੇਖਣ। And I think Trump could be in trouble. And ਜੇ ਇਹ ਇੱਦਾਂ ਹੋ ਗਏ ਫਿਰ Republican senators ਵੀ ਆ ਜਾਣ ਫਿਰ ਉਹਨੇ domestically ਉਹਨੇ check and balance ਹੋਣਾ ਸਾਨੂੰ ਬਾਲਾ ਫਿਕਰ ਨਹੀਂ but ਸਾਨੂੰ 18 ਮਹੀਨੇ ਬਹੁਤ ਔਖਾ ਹੋਣਾ ਇੱਥੇ in Canada। ਪਰ ਜੇ ਤੁਸੀਂ ਧਿਆਨ ਨਾਲ ਦੇਖਦੇ ਪੜ੍ਹਦੇ ਹੋ ਮੇਰਾ ਖਿਆਲ ਹੈ ਤੁਸੀਂ you do ਤਾਂ ਅਮਰੀਕਨ ਲੋਕ ਜਿਹੜੇ ਨੇ ਉਹ ਤਾਂ ਖੁਸ਼ ਨੇ, ਉਹ ਤਾਂ ਖੁਸ਼ ਹੋਈ ਜਾ ਰਹੇ ਨੇ। ਮੈਜੋਰਿਟੀ ਅਮਰੀਕਨ ਜਿਹੜੇ ਨੇ ਜਿਸ ਕੈਲੀਬਰ ਦੇ ਨੇ ਉਹ ਇਹਨਾਂ ਵਾਂਗੂ ਹੀ ਸੋਚਦੇ ਨੇ। ਉਹ ਤਾਂ ਖੁਸ਼ ਹੋ ਰਿਹਾ ਕਿ ਸਾਡੇ ਪ੍ਰੈਜ਼ੀਡੈਂਟ ਨੇ ਪਹਿਲੇ ਦਿਨ ਤੋਂ ਹੀ ਕੀਤੇ ਹੋਏ ਵਾਅਦੇ ਇਲੈਕਸ਼ਨ ਤੋਂ ਬਾਅਦ ਪੂਰੇ ਕਰਨੇ ਸ਼ੁਰੂ ਕਰ ਦਿੱਤੇ। ਸਾਡੇ ਲਈ ਮੌਜ ਬਹਾਰਾਂ ਹੋ ਜਾਣਗੀਆਂ, ਸਾਨੂੰ ਟੈਕਸ ਨਹੀਂ ਦੇਣਾ ਪਏਗਾ, ਸਾਨੂੰ ਬਹੁਤ ਸਹੂਲਤਾਂ ਮਿਲ ਜਾਣੀਆਂ ਨੇ ਜਿਹੜੀਆਂ ਕਿ ਮਿਲ ਰਹੀਆਂ ਨੇ। ਸਾਰੀ ਦੁਨੀਆ ਲੁੱਟ ਪੁੱਟ ਕੇ ਅਮਰੀਕਾ ਦੇ ਲੋਕਾਂ 'ਚ ਸੁੱਟ ਦੇਣੀ ਉਹਨਾਂ ਨੇ। ਦੇਖੋ ਜੀ ਇਹ ਛਾਪ ਲੈ ਲੈਣੀ। ਤੁਸੀਂ ਲਵ ਸੁਣਿਆ ਹੋਣਾ ਹਨੀਮੂਨ ਫੇਜ਼ ਕਿ ਹੁਣ ਦੁਬਾਰਾ ਰੀਯੂਨਾਈਟਿਡ ਐਂਡ ਫੈਲ ਇਨ ਲਵ ਹੋ ਗਿਆ ਇਹਨਾਂ ਦਾ ਕੰਮ ਕਿ ਤੂੰ ਗੁੰਮ ਹੋ ਗਏ ਸੀ ਤਾਂ ਹੁਣ ਅਸੀਂ ਇਕੱਠੇ ਹੋ ਗਏ ਦੁਬਾਰਾ ਪਿਆਰ ਹੀ ਪਿਆਰ ਆ ਰਾਈਟ ਨਾਓ। ਬਟ ਜਸਟ ਵੇਟ ਹੁਣ ਰਾਈਟ ਨਾਓ ਉਹ ਕਿਸੇ ਨੂੰ ਚੁੰਡੀ ਉੱਧਰ ਵੜਦਾ ਉੱਧਰੋਂ ਉਹਨੂੰ ਗਾਲਾਂ ਕੱਢਦਾ ਉਹਨੂੰ ਕਹਿੰਦਾ ਕਿ ਤੂੰ ਮਾਰਾਂ ਤੂੰ ਐਂਡ ਆਫਟਰ ਅ ਵਾਈਲ ਇਟਸ ਨਾਟ ਗੋਇੰਗ ਟੂ ਬੀ ਐਜ਼ ਰੋਮਾਂਟਿਕ। ਸੋ ਜਿਹੜਾ ਪਬਲਿਕ ਦੇ ਜਿਹੜੇ ਇੰਡੀਅਰਮੈਂਟ ਹੈ ਉਹਨੂੰ ਇਟਸ ਸਰਫਿਸ਼ਲ। ਐਟ ਦੀ ਐਂਡ ਆਫ ਦ ਡੇ ਜਦੋਂ ਲੋਕਾਂ ਨੇ ਕਹਿਣਾ ਕਿ ਸਾਡੇ ਤਾਂ ਆਂਡੇ ਹਜੇ ਇੰਨੇ ਮਹਿੰਗੇ ਆ ਭਾਵੇਂ ਕੋਈ ਵੀ ਬਰਡ ਫਲੂ ਲਾ ਲਓ ਜਾਂ ਕੁਛ ਵੀ ਲਾ ਲਓ। The main issue though in America is whether or not the media actually has ਇਹਨੂੰ ਫਿਫਥ ਸਟੇਟ ਕਹਿੰਦੇ ਹੁੰਦੇ ਸੀ in Canada. There's a CBC show. ਇਹਦਾ ਮਤਲਬ ਹੈ ਕਿ ਤੁਹਾਡਾ ਜਿਹੜਾ ਰੋਲ ਹੈ and if you were in America it's even more important now ਕਿ ਜਾਗਰਿਤ on balance and on perspective and on criticism. ਉਹਦੇ ਇੱਥੇ ਤੱਕ ਵੀ ਹੁਣ ਕੱਲ੍ਹ ਨੂੰ ਟਰੰਪ ਕਹਿੰਦਾ ਸੀ ਕਿ CBS ਜਿਹੜਾ ਟੈਲੀਵਿਜ਼ਨ ਸਟੇਸ਼ਨ ਦਾ ਸੀ ਲਾਇਸੈਂਸ ਖੋਣਾ ਬਿਕਾਜ਼ ਉਹ ਅਨਬੈਲੈਂਸ ਹੈ। ਉਹਨੇ ਐਡਿਟ ਕੀਤਾ ਸੀ ਕਮਲਾ ਹੈਰਿਸ ਦੇ ਇੰਟਰਵਿਊ
So media law and the rights of having free expression through the media, oh, काफ़ी challenge कर रहा. And there's historical precedent ਜਿਹੜੇ dictator ਹੁੰਦੇ ਹਮੇਸ਼ਾ ਕਹਿੰਦੇ ਕਿ media ਨੂੰ ਬੰਦ ਕਰੀਏ. So media has a very important duty right now to challenge, to critique, to examine, to investigate. And America, the ਜਿਹੜੇ channels of communication ਉਹ ਬੰਦ ਕਰ ਰਹੇ, it's all going to social media. Truth Social, ਜਿਹੜਾ ਇਹਨਾਂ ਦਾ social media, that's controlled by Trump. Right, Twitter or X is now controlled by Elon Musk, and others are falling in line. So America, the ekadaria, ke Facebook, ਤੁਸੀਂ ਦੇਖੋ, Instagram ਕਰੀ ਚੱਲੋ, ਜਿਹੜੇ ਇਹਨਾਂ ਦੇ feeds ਕਰਨੇ ਆ ਰਹੇ, holy, they're going to be way more pro-Trump because they're pro-Republican or pro-US, not as critical. It's only going to be the ones who are really looking for that information that are going to find it. So the shaping ਜਿਹੜਾ ਉੱਥੇ public opinion ਦਾ, that is also a very dangerous issue right now. And ਜਿਹੜੇ judges they think ਕਿ ਉਹਦੇ ਬਾਰੇ ਕੀ ਕਹਿੰਦੇ ਆ. Sooner or later that's going to be the bigger issue. ਪਰ 18 ਮਹੀਨੇ ਤਾਂ ਹਲੇ ਇਹ ਕਾਫੀ ਤੰਗ ਕਰ ਸਕਦਾ. ਉਹ ਕਰੂਗਾ, ਕਰ ਰਿਹਾ. So it's going to continue. ਇਹਦੇ 'ਚ ਕੋਈ ਸ਼ੱਕ ਨਹੀਂ. 18 ਮਹੀਨੇ ਬਾਅਦ ਸੰਭਾਵਨਾ ਹੈ, ਲੱਗਦਾ ਪੋਸੀਬਿਲਿਟੀ ਹੈ. ਸੰਭਾਵਨਾ ਇਹ ਆ ਕਿ ਜੇ ਦੋ ਪਾਸਿਓਂ, ਇੱਕ ਤਾਂ ਡੋਮੈਸਟਿਕਲੀ ਉਹ ਸਾਂਭੂਗੇ ਕਿ ਸਾਡਾ ਜੀ ਹੁਣ ਇਹ ਪ੍ਰਧਾਨ ਜਿਹੜਾ ਆ ਇਹ ਆਪਣੇ ਆਪ ਨੂੰ ਰਾਜਾ ਸਮਝਣ ਲੱਗ ਪਿਆ. ਬੈਲੈਂਸ ਕਰੋ. ਇਹਨੂੰ that's the duty of the Americans, fair-minded, democratically minded Americans. I mean, ਕਹਿੰਦੇ ਆ ਜੀ ਇਹ ਬਹੁਤ ਵੱਡਾ victory ਹੈ. It was 48.5% votes. Or 49 on one side and 50.5 on the other. And a bala fark nahi si jithe kende kya si ye bahut badi victory si. That's just a melodrama. But the other issue that's going to be very important is how united we are as Canadians. We can't be divided. And ਇਹਦੇ ਵਿੱਚੋਂ economically ਅਸੀਂ ਇੱਕ ਦੂਜੇ ਨੂੰ ਸਹਾਰਾ ਦਿੰਦੇ, ਸੂਬੇ ਜਿਹੜੇ ਜਾਂ ਨਹੀਂ, interprovincial trade barriers ਕਰਨੇ ਚਾਹੀਦੇ. ਮੈਂ ਤੁਹਾਨੂੰ ਇੱਕ ਮਿਸਾਲ ਦੇ ਦਿੰਦਾ. In my profession as a lawyer, ਅਸੀਂ individually ਸੂਬਿਆਂ ਦਾ bar exam ਲਿਖਦੇ ਹਾਂ. But in the United States, you have a multi-state bar exam. So ਤੁਸੀਂ ਉਹ ਲਿਖੋ and automatically you can be a lawyer in 42 different states. That's right. So why don't we do that in Canada? So next thing you know, these kind of barriers, ਜਿਹੜਾ ਕੋਈ company ਚਲਾ ਰਿਹਾ, if he has some issue in 3 different provinces, he has to hire 3 different lawyers. Then ਵਕੀਲ ਕਰਨੇ ਪੈਂਦੇ ਆ. Now he has one. Right? So ਇਹੋ ਜਿਹੇ issues in goods and services ਸਾਨੂੰ right away address ਕਰਨੇ ਚਾਹੀਦੇ ਆ. Say, all right, this is what we're going to do. Interprovincially, ਅਸੀਂ ਇੱਕ ਦੂਜੇ ਨਾਲ trade ਜ਼ਿਆਦਾ ਵਧਾ ਦਿਓ, ਉੱਧਰੋਂ ਚੁੱਭਣੀ ਨਹੀਂ ਗੱਲ. So I think that's important. Let's see. ਹਾਂਜੀ, ਦੇਖਦੇ ਹਾਂ ਹੁਣ 18 ਮਹੀਨੇ ਕਿੱਧਰ ਨੂੰ ਜਾਂਦੀ ਇਹ ਗੱਲ. ਠੀਕ ਹੈ ਜੀ. ਕੰਗ ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ. ਤੁਸੀਂ ਬਹੁਤ ਵਧੀਆ ਗੱਲਾਂ ਦੱਸ ਕੇ ਜਾਂਦੇ ਹੋ ਔਰ ਸਾਡੀ ਕਮਿਊਨਿਟੀ ਸਮੁੱਚੇ ਤੌਰ 'ਤੇ ਐਜੂਕੇਟ ਕਰਦੇ ਹੋ. ਮਿਹਰਬਾਨੀ. My pleasure. Thank you. Thank you.